ਅਸਗਰ ਦਾ ਕਾਤਲ ਮਿਲਾ ਮੇਰੇ ਨਾਲ ਆ ਜੀ ਮੈਂ ਹੁਣ ਦੇਖੋ ਕਿਤਨੀ ਜਲਦੀ ਹੋਰ ਜਲਦੀ ਕਰਨ ਲੱਗਾ ਹੱਥ ਦੁਆ ਦੇ ਵਾਪਸ ਨਹੀਂ ਆਏ ਜਦ ਦਰਵਾਜ਼ੇ ਤੇ ਸਿਪਾਹੀ ਦਿਲਾ ਦਿੱਤੀ ਮੁਖਤਾਰ ਮੁਬਾਰਕ ਹੋ ਵੀ ਹੁਰਮਲ ਕੁੱਤਾ ਗ੍ਰਿਫਤਾਰ ਹੋ ਗਿਆ ਫਰਮਾਇਆ ਸਾਰੇ ਕੰਮ ਛੋੜੋ ਇਸ ਕਮੀਨੇ ਨੂੰ ਮੇਰੇ ਸਾਹਮਣੇ ਲਿਆਓ ਉਹਨੂੰ ਹੁਰਮਲਾ ਸਾਹਮਣੇ ਆ ਗਿਆ ਉਹਨੂੰ ਮੁਖਤਾਰ ਨੂੰ ਕਰਬਲਾ ਯਾਦ ਆ ਗਿਆ ਕਬਜ਼ਾ ਹੈ ਤਲਵਾਰ ਤੇ ਹੱਥ ਰੱਖ ਕੇ ਤਖਤ ਛੋੜ ਕੇ ਇਸ ਦੇ ਕਰੀਬ ਆ ਕੇ ਜਿੱਥੇ ਤੀਰ ਮਾਰਿਆ ਹੈ ਨਾ ਬੀਬੀ ਪਾਕ ਦੇ ਪੁੱਤਰ ਦੀ ਗਰਦਨ ਵਿੱਚ ਉੱਥੇ ਤਲਵਾਰ ਦੀ ਨੰਗੀ ਨੋਕ ਰੱਖ ਕੇ ਮੁਖਤਾਰ ਬਹਾਦਰ ਦੀ ਕੂਕ ਨਿਕਲ ਗਈ ਫਰਮਾਇਆ ਉਹ ਕਮੀਨਾ ਜ਼ਮਾਨੇ ਦਾ ਜਵਾਬ ਦੇ ਕਿਸ ਰੰਗ ਚ ਉਜਾੜੀ ਆ ਮੈਂ ਸੁਣਿਆ ਅਜੇ ਵੀ ਛਾਂ ਤੇ ਨਹੀਂ ਬੈਠੀ ਅਸਗਰ ਦੀ ਮਾਂ ਅਲਮਾ ਅੱਲਾ ਕਦੀ ਵੀ ਨਾ ਰੋਵੋ ਏਡਾ ਸੋਹਣਾ ਰੋਵਣ ਵਾਲਿਓ ਅੱਲਾ ਔਲਾਦ ਦਾ ਮੈਂ ਬਿਸਮਿਲਲਾ ਕਰਾਂ ਇਹ ਮੈਨੂੰ ਖੈਰਾਤ ਮਿਲ ਗਈ ਇਹ ਮੈਨੂੰ ਖੈਰਾਤ ਮਿਲ ਗਈ ਕਿਸ ਰੰਗ ਚ ਉਜਾੜੀ ਆ ਮੈਂ ਸੁਣਿਆ ਅਜੇ ਵੀ ਛਾਂ ਤੇ ਨਹੀਂ ਬੈਠੀ ਅਲੀ ਅਸਗਰ ਦੀ ਮਾਂ ਮੇਰੇ ਪਾਸੇ ਦੇਖਣਾ ਜੀ ਮੈਂ ਮੈਂਬਰ ਛੋੜਨ ਲੱਗਾ ਇਹ ਡਰ ਗਿਆ ਬਾਬਾ ਜੀ ਇਹ ਇੱਕ ਕਦਮ ਪਿੱਛਾ ਹਟਿਆ ਆਖਣ ਲੱਗਾ ਤੂੰ ਕਤਲ ਕਰਨਾ ਤੇ ਮੈਂ ਕਤਲ ਹੋਵਣਾ ਲੇਕਿਨ ਇੱਕ ਗੱਲ ਦਾ ਜਵਾਬ ਦੇ ਕੇ ਬੇਸ਼ੱਕ ਮੈਨੂੰ ਕਤਲ ਕਰ ਲੈ ਮੈਨੂੰ ਇਹ ਗੱਲ ਦੱਸ ਅਜੇ ਉਹ ਮਾਂ ਜਿੰਦੀ ਹੈ ਉਹ ਜਿਸ ਦੇ ਸਾਹਮਣੇ ਮੈਂ ਉਸ ਦੇ ਪੁੱਤਰ ਦੀ ਗਰਦਨ ਹੀ ਤਰੇ ਫੱਲਾ ਤੀਰ ਮਾਰਿਆ ਹਾਂ ਤਲਵਾਰ ਦੀ ਨੋਕ ਤੇ ਜ਼ੋਰ ਦੇ ਕੇ ਮੁਖਤਾਰ ਦੀ ਆਵਾਜ਼ ਆਈ ਹੈ ਕਮੀਨੀ ਮਾਂ ਦਾ ਪੁੱਤਰ ਸਿਰਫ ਜਿੰਦੀ ਨਹੀਂ ਦੁੱਖ ਤੇ ਜਿੰਦੀ ਬੜਾ ਇਤਿਆਦ ਦਾ ਦੌਰ ਹੈ ਜ਼ਾਕਰੀਨ ਵਾਸਤੇ ਅਗਰ ਇੱਕ ਲੰਮਾ ਗਫਲਤ ਕੀਤੀ ਗਈ ਤੇ ਹਰ ਜ਼ਾਕਰ ਨੂੰ ਆਪਣਾ ਜਵਾਬ ਆਪ ਦੇ ਮਿਲਣਾ ਪਾ ਸਕਦਾ ਕੁਛ ਬਜ਼ੁਰਗ ਲੋਕ ਇਵੇਂ ਹੀ ਫਰਮਾਉਂਦੇ ਆ ਮੁਬੱਲਗ ਆਜ਼ਮ ਵੀ ਮੇਰੇ ਬਜ਼ੁਰਗੋ ਇਵੇਂ ਹੀ ਲਿਖਿਆ ਇਵੇਂ ਹੀ ਬਿਆਨ ਫਰਮਾਇਆ ਰਾਤੋ ਰਾਤ ਸਰ ਚਾ ਕੇ ਮੁਖਤਾਰ ਮਦੀਨੇ ਆਇਆ ਸਰ ਅਲੀ ਜ਼ੈਨੁਲ ਆਬਦੀਨ ਦੇ ਪੈਰਾਂ ਵਿੱਚ ਰੱਖਿਆ ਨਾਲ ਹੱਥ ਬੰਨ ਕੇ ਖਲੋ ਗਿਆ ਮੌਲਾ ਸਮਝਾਤਾ ਨੇ ਕੌਣ ਹੈ ਸ਼ਾਮ ਦਾ ਰੁਲਿਆ ਹੋਇਆ ਕੈਦੀ ਦੇਖ ਕੇ ਫਰਮਾਉਂਦੇ ਚਾਚਾ ਮੁਖਤਾਰ ਕਦੀ ਭੀਰਾਵਾਂ ਦੇ ਕਾਤਲ ਹੀ ਭੁੱਲੇ ਹੁਣ ਤੱਕ ਜਿਹੜਾ ਨਾ ਸ਼ਾਮਿਲ ਹੋਵੇ ਉਸਦਾ ਆਪਣਾ ਨਸੀਬ ਮੈਂ ਮੈਂਬਰ ਛੋੜ ਲੱਗਾ ਇੱਕ ਦਿਨ ਰਿਹਾ ਬਾਬਾ ਜੀ ਪੇ ਨਜ਼ਾਕ ਛਾ ਜੀ ਇੱਕ ਲੰਮਾ ਰਿਹਾ ਇਹ ਮੈਨੂੰ ਸਾਰਾ ਨਹੀਂ ਪਤਾ ਜਿਸ ਮੈਨੂੰ ਜ਼ਾਕਰ ਬਣਾਇਆ ਦੁਆ ਨਾਲ ਬਣਾਇਆ ਮੈਂ ਕਬਰ ਚੁੰਮਾ ਮੈਂ ਉਸਦੀ ਔਲਾਦ ਦੀ ਸਾਰੀ ਜ਼ਿੰਦਗੀ ਦੁਆ ਮੰਗਾ ਕਿਬਲਾ ਕਾਬਾ ਆਗਾ ਸਰਦਾਰ ਅਲੀ ਜਾਨ ਫਰਮਾਉਂਦੇ ਹੁੰਦੇ ਆ ਰਾਜ਼ ਹੈ ਇਸ ਰਾਜ਼ ਨੂੰ ਬਸ ਰਾਜ਼ ਹੀ ਰਹਿਣ ਦੇਣਾ ਚਾਹੀਦਾ ਇਸ ਨੂੰ ਛੇੜਨਾ ਨਹੀਂ ਚਾਹੀਦਾ ਇਹ ਜਾਣਦਾ ਸਜਾਦ ਹੈ ਜਾਂ ਮੁਖਤਾਰ ਜਾਣਦਾ ਹੈ ਇਥੋਂ ਅੱਗੇ ਕਿਸੇ ਨੂੰ ਗੱਲ ਖੋਲਣ ਦੀ ਜ਼ਰੂਰਤ ਨਹੀਂ ਜਿਹੜੇ ਵੇਲੇ ਤੁਰਨ ਲੱਗਾ ਨਾ ਤੇ ਮੇਰੇ ਚੌਥੇ ਇਮਾਮ ਨੇ ਰਸਤਾ ਰੋਕਿਆ ਫਰਮਾਇਆ ਮੈਂ ਭਾਵੇਂ ਸ਼ਾਮ ਵਿੱਚ ਉੱਜੜ ਕੇ ਆਇਆ ਅੱਜ ਮੈਂ ਵੀ ਰਾਜ਼ੀ ਹਾਂ ਤੇ ਮੇਰੇ ਪਰਦਾਦਾਰ ਹੀ ਤੈਨੂੰ ਦੁਆ ਪੇ ਦਿੰਦੇ ਚਾਚਾ ਮਦੀਨੇ ਵਿੱਚ ਟੁਰਨ ਤੋਂ ਪਹਿਲੇ ਅੱਜ ਮੇਰੇ ਕੋਲ ਕੁਝ ਮੰਗ ਸਰ ਚਾਓ ਜੀ ਫਰੀਦ ਕਸਰ ਲਿਆ ਬਹਾਦਰ ਹਾਤ ਡਰ ਗਿਆ ਪੈਰ ਪਕੜ ਕੇ ਆਖਣ ਲੱਗਾ ਜੇ ਆਪ ਦੇਵਣ ਤੇ ਆ ਗਿਆ ਤੇ ਮਾਂ ਨੂੰ ਆਖ ਛਾਂ ਤੇ ਬਹਿ ਗਿਆ ਇਹ ਸੋਹਣਾ ਸੁਣਿਆ ਬਹੁਤ ਸੋਹਣਾ ਸੁਣਿਆ ਸ਼ਰਮਾ ਕੇ ਨਹੀਂ ਰੋਵਣਾ ਇਹ ਆਦਤ ਅੱਛੀ ਨਹੀਂ ਸ਼ਰਮਾ ਕੇ ਉਹ ਬੰਦਾ ਰੋਵੇ ਜਿਸ ਨੂੰ ਪਤਾ ਨਾ ਹੋਵੇ ਛੱਤੀਆਂ ਸ਼ਹਿਰਾਂ ਵਿੱਚ ਰੋਈਆਂ ਨੇ ਅਲੀ ਦੀਆਂ ਹਾਏ ਅੱਲਾ ਵਸੋ ਪੈ ਜੀ ਇਹ ਮਜਲਿਸ ਮੇਰੇ ਕੋਲ ਕੁਝ ਮੰਗ ਮਾਂ ਨੂੰ ਆਖ ਛਾਂ ਤੇ ਬਹਿ ਜਾ ਤੁਰਿਆ ਮੇਰਾ ਇਮਾਮ ਜਿੱਥੇ ਮਾਂ ਦੇ ਹੱਥ ਬੈਠੀ ਹੋਈ ਆਈ ਅੰਮਾ ਚਾਚਾ ਮੁਖਤਾਰ ਆਇਆ ਤੇਰੇ ਪੁੱਤਰ ਦੇ ਕਾਤਲ ਦਾ ਸਰ ਲੈ ਆਇਆ ਬੀਬੀ ਅਦੀ ਬਤੂਲ ਰਾਜ਼ੀ ਹੋਵੇ ਰਸੂਲ ਰਾਜ਼ੀ ਹੋਵੇ ਮੈਂ ਰਾਜ਼ੀ ਆ ਅੰਮਾ ਟੁਰਨ ਲੱਗਿਆ ਤੇ ਮੈਂ ਆਖਿਆ ਕੁਝ ਮੰਗ ਤੇ ਆਦੇ ਮਾਂ ਨੂੰ ਆਖ ਛਾਂ ਤੇ ਬਹਿ ਜਾਵੇ ਸੁਣ ਲੈ ਸੋ ਜੀ ਸ਼ਾਮ ਦੇ ਰਾਵਾਂ ਦੀ ਮੁੱਕੀ ਹੋਈ ਅਲੀ ਅਸਗਰ ਦੀ ਪਾਕ ਮਾਂ ਛਾਂ ਤੇ ਬਹਿਣ ਦਾ ਨਾਮ ਆਇਆ ਹੈ ਤਲੀਆਂ ਟੇਕ ਕੇ ਉੱਠੀ ਹੈ ਪੁੱਤਰ ਬਿਮਾਰ ਦੀ ਸੋਹਣੀ ਦਾੜੀ ਤੇ ਹੱਥ ਰੱਖਿਆ ਦੀ ਸਜਾਦ ਜਿਹੜਾ ਹੀ ਬਾਹਰੋਂ ਆਉਂਦਾ ਮੈਨੂੰ ਹੀ ਆਖਦਾ ਛਾਂ ਤੇ ਬਹੁ ਸਜਾਦ ਤੈਨੂੰ ਕੋਈ ਵੀ ਨਹੀਂ ਆਦਾ ਤੂੰ ਰਾਤ ਨਾ ਰੋ ਅੰਮਾ ਸ਼ਰਾਬੀ ਦਾ ਦਰਬਾਰ ਭੁੱਲਦਾ ਨਹੀਂ ਤੇਰੀ ਪਹਿਲੀ ਪੇਸ਼ੀ ਕੁੱਤੇ ਦੇ ਦਰਬਾਰ
ਅੱਖਾਂ ਤੋਂ ਦੂਰ ਹਟਦੀ ਨਹੀਂ, ਰਾਤ ਰੁਕਦੀ ਨਹੀਂ। ਰੋ ਕੇ ਆਦੀ ਹੈ, ਹਾਂ ਮੈਨੂੰ ਹੀ ਸੌਖਾ ਆਖ ਲੈਂਦੇ ਹੋ ਛਾਂ ਤੇ, ਬਵੇ ਬਹਿ ਗਈ ਹੋਵਾਂ ਹਾਂ ਮੈਂ ਛਾਂ ਤੇ, ਜੇ ਤੇਰੇ ਪਿਓ ਗਰੀਬ ਨੂੰ ਮੈਂ ਤੱਤੀ ਰੇਤ ਤੇ ਸਜਦਾ ਦੇਂਦਾ ਨਾ ਵੇਖਿਆ। ਵੱਲ ਆਇਆ ਬਿਮਾਰ, ਉਹਨੂੰ ਧੀ ਅਲੀ ਦੀ ਮਿੱਟੀ ਤੋਂ ਉੱਠੀ, ਹੱਥ ਤਸੱਲੀ ਦਾ ਵਧਾ ਕੇ ਆਦੀ, ਰਾਤ ਨਾ ਰੋਵੀਂ, ਮੈਂ ਛਾਂ ਤੇ ਬਹਾ ਦੇਣੀ ਆ। ਜਿੱਥੇ ਭਰਜਾਈ ਪਾਕ ਧੁੱਪ ਤੇ ਬੈਠੀ ਹੋਈ ਆਈ ਨਾ, ਧੀ ਅਲੀ ਦੀ ਸਾਹਮਣੇ ਆ ਕੇ ਮਿੱਟੀ ਤੇ ਬਹਿ ਗਈ। ਰਬਾਬਾ ਦੀ ਬਿਸਮਿਲਾ, ਸਾਡੇ ਵੇੜੇ ਦੀ ਜ਼ਹਰਾ, ਇਹ ਸੋਹਣਾ ਇਹ ਸੋਹਣੀ ਮਜਰੇ, ਬੀਬੀਆ ਦੀ ਜ਼ਹਰਾ ਬਣ ਕੇ ਨਹੀਂ ਆਈ, ਖਦੀਜਾ ਬਣ ਕੇ ਨਹੀਂ ਆਈ, ਜ਼ੈਨਬ ਬਣ ਕੇ ਨਹੀਂ ਆਈ, ਭਰਜਾਈ ਮੈਨੂੰ ਸੁਝਾ ਸਵੇਰੇ ਦੀ ਧੀਆ, ਨਸਲਾਂ ਬਾਦ ਹੋਵੇ ਅੱਜ ਹੁਸੈਨ ਦੇ ਬੂਏ ਤੇ, ਹੁਸੈਨ ਦੀ ਬੇੜ ਮੰਗਣ ਆਈ। ਅਲਮਾਨ ਓਏ ਅਲ ਭਲਾ, ਧੀਆਂ ਨੂੰ ਕੌਣ ਖਾਲੀ ਬਣਾਵੇ, ਮੇਰਾ ਵੀਰ ਹੁਸੈਨ ਹੋਵੇ ਮੈਨੂੰ ਖਾਲੀ ਨਾ ਬਣਾਵੇ। ਸਮਝ ਗਈਏ ਅਲੀ ਅਸਗਰ ਦੀ ਮਾਂ ਗੱਲ ਚ ਬਾਹਾਂ ਪਾ ਗਿਆ ਦੀ, ਮੰਗਣ ਤੂੰ ਪਹਿਲੇ ਸਜਾਦ ਨੂੰ ਆਖ ਕਫਨ ਲੈ, ਤੇਰੀਆਂ ਨਸਲਾਂ ਬਾਦ ਆਵੇ, ਅੱਲਾ ਕਦੀ ਵੀ ਨਾ ਰੋਵੇ, ਅੱਲਾ ਪੁੱਤਰਾਂ ਦਾ ਕੋਈ ਦੁੱਖ ਨਾ। ਇੱਕ ਬਾਜ਼ੂ ਬੀਬੀ ਜ਼ੈਨ ਪਕੜਿਆ, ਦੂਜਾ ਬਾਜ਼ੂ ਫਿਜ਼ਾ ਪਕੜਿਆ, ਸ਼ੀਓ ਛਾਂ ਦੇ ਪਾਸੇ ਤੁਰੀਏ, ਅਜੇ ਜਦਮ ਛਾਂ ਤੇ ਨਹੀਂ ਆਇਆ, ਆਸਮਾਨ ਦੇ ਪਾਸੇ ਦੇਖਿਆ ਦੀ ਅੱਲਾ ਜੇ ਛਾਂ ਤੇ ਬਵਾਂ ਵਫਾ ਨਹੀਂ ਰਹਾ। ਆਵੀ ਮੇਰੇ ਨਾਲ ਇੱਕੋ ਲਫ਼ਜ਼ ਹੈ, ਇੱਕੋ ਲਫ਼ਜ਼ ਹੈ, ਇੱਕੋ ਲਫ਼ਜ਼ ਹੈ, ਜੇ ਜ਼ੈਨਬ ਨੂੰ ਖਾਲੀ ਤੋਰਾ, ਲੁੜਦੀ ਲੁੜਦੀ ਬੀਬੀ ਜ਼ੈਨਬ ਦੇ ਮੋਢੇ ਤੇ ਝੜ ਪਈਏ, ਉੱਚਾ ਵੇਲਾ ਸਜਾਦ ਜਲਦੀ ਬਿਮਾਰ ਦੌੜਿਆ ਮੇਰੀ ਜ਼ਖਮੀ ਮਈਆ, ਤੂੰ ਚੱਲ ਬਚੜ ਹੋ ਜੱਡਾ ਫਿਜ਼ਾ ਗੁਸਲ ਦਿਵਾਵੇ, ਹੋ ਕੁਲਸੂਮ ਕੋ ਆਖੀ ਵੇਲੇ ਮੇਰੀ ਮਈਅਤ ਦੇ ਕੋਲ ਨਾ ਆਵੇ। ਆਇਓ ਆਖਰੀ ਲਫ਼ਜ਼